ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਤਰਖਾਣਵਾਲਾ ਵਿਖੇ ਇੱਕ ਡੇਰੇ ਵਿੱਚ ਰਹਿੰਦੇ ਸਾਧੂ ਦਾ ਉਸ ਦੇ ਸਾਥੀ ਸਾਧੂ ਨੇ ਖੁੰਡਾ ਮਾਰ ਕੇ ਕਤਲ ਕਰ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਤੋਤਾਨਾਥ 2-3 ਮਹੀਨੇ ਪਹਿਲਾਂ ਹੀ ਡੇਰੇ ਆਇਆ ਸੀ, ਜਿਸ ਦਾ ਬੀਤੀ ਰਾਤ ਡੇਰੇ ਵਿੱਚ ਹੀ ਰਹਿਣ ਵਾਲੇ ਪਿੰਡ ਦੇ ਗੌਰਵ ਉਰਫ ਗੋਗਾ ਨਾਲ ਝਗੜਾ ਹੋ ਗਿਆ ਤੇ ਗੋਗਾ ਨੇ ਖੁੰਡਾ ਮਾਰ ਕੇ ਤੋਤਾਨਾਥ ਦਾ ਕਤਲ ਕਰ ਦਿੱਤਾ। ਅਜੀਤ ਪੰਜਾਬੀ ਦੀ ਅਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਮੇਰਾ ਨਾਮ ਦੀਪਿੰਦਰ ਸਿੰਘ ਡੈਂਪੀ, ਤਰਖਾਣ ਵਾਲਾ ਜੀ। ਘਟਨਾ ਇੱਥੇ ਸਾਡੇ ਪਿੰਡ ਡੇਰਾ, ਡੇਰੇ ਦੇ ਵਿੱਚ ਸਾਧ ਰਹਿੰਦੇ ਹੈਗੇ। ਦੋ ਸਾਧ ਰਾਤ ਨੂੰ ਆਪਸ ਵਿੱਚ ਲੜ ਪਏ, ਇੱਕ ਸਾਧ ਨੇ ਖੁੰਡਾ ਮਾਰਿਆ, ਦੂਜੇ ਸਾਧ ਦੀ ਡੈਥ ਹੋ ਗਈ, ਕਤਲ ਹੋ ਗਿਆ। ਇਹ ਡੇਰਾ ਸਾਡੇ ਬਹੁਤ ਪੁਰਾਣਾ ਚੱਲਦਾ ਜੀ, ਸਾਧ ਸਾਡੇ ਅਦਲਾ ਬਦਲੀ ਹੁੰਦੀ ਰਹਿੰਦੀ ਹੈਗੀ ਆ। ਮੌਕੇ 'ਤੇ ਜਦੋਂ ਨਵੇਂ ਆ ਜਾਂਦੇ ਆ, ਪੁਰਾਣੇ ਚਲੇ ਜਾਂਦੇ। ਇਹ ਆ ਜਿਹੜੇ ਮੁੰਡੇ ਨੇ ਕਤਲ ਕੀਤਾ, ਉਹ 3 ਕੁ ਸਾਲਾਂ ਦਾ ਇੱਥੇ ਡੇਰੇ 'ਚ ਰਹਿ ਰਿਹਾ ਸੀ। ਜਿਹੜਾ ਸਾਧ ਦਾ ਕਤਲ ਹੋਇਆ ਉਹ 2-3 ਮਹੀਨਿਆਂ ਦਾ ਆਇਆ ਸੀ। ਜਿਹੜੇ ਦਾ ਕਤਲ ਹੋਇਆ ਉਹਦਾ ਨਾਂ ਤੋਤਾਨਾਥ ਆ। ਹਾਂਜੀ, ਮੋਗੇ ਕਣੀ ਕੋਈ ਪਿੰਡ ਬੇਰੀਆਂ ਵਾਲਾ ਦੱਸਦੇ ਆ ਜੀ, ਪੂਰਾ ਕਨਫਰਮ ਨਹੀਂ। ਉਹਦਾ ਨਾਂ ਹੈਗਾ ਜੀ ਗੋਗਾ ਉਰਫ ਗੌਰਵ ਉਰਫ ਗੋਗਾ, ਉਹ ਸਾਡੇ ਪਿੰਡ ਦਾ ਹੀ ਮੁੰਡਾ ਸਾਧ ਬਣਿਆ ਹੋਇਆ ਰਮਦਾਸੀਆ ਸਿੱਖਾਂ ਦਾ। ਨਹੀਂ ਜੀ, ਅੱਗੇ ਤਾਂ ਇਹ ਦੋਨੇ ਰਹਿੰਦੇ ਸੀ, ਅੱਗੇ ਤਾਂ ਕੋਈ ਲੜਾਈ ਵਾਲੀ ਗੱਲ ਨਹੀਂ ਸੀਗੀ, ਅੱਗੇ ਤਾਂ ਇਹ ਦੋਨੇ ਹੁੰਦੇ ਸੀ ਡੇਰੇ 'ਚ। ਜਿਹੜੇ ਦੀ ਕਤਲ ਹੋਈ ਆ ਉਹ ਅੰਦਾਜ਼ਾ 40 ਕੁ ਸਾਲ ਦਾ, ਜਿਹੜੇ ਨੇ ਕਤਲ ਕੀਤਾ ਉਹਦੀ ਅੰਦਾਜ਼ਾ 35 ਕੁ ਸਾਲ ਉਮਰ ਆ ਜੀ। ਉੱਧਰ DSP ਮਲੋਟ ਬਲਕਾਰ ਸਿੰਘ ਨੇ ਕਿਹਾ ਕਿ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਹ ਬੀਤੀ ਰਾਤ ਪਿੰਡ ਤਰਖਾਣ ਵਾਲਾ ਦੇ ਵਿੱਚ ਇੱਕ ਚਾਂਦੀਨਾਥ ਜੀ ਦਾ ਡੇਰਾ ਬਣਿਆ। ਉੱਥੇ ਇੱਕ ਤੋਤਾਰਾਮ ਨਾਂ ਦਾ ਸਾਧ ਰਹਿੰਦਾ ਸੀਗਾ। ਉਹਦਾ ਰਾਤ ਉਹਦੇ ਨਾਲ ਦੇ ਸਾਥੀ ਨੇ ਗੋਰਾ ਉਰਫ ਗੌਰਵ, ਜਿਹੜਾ ਇਸੇ ਪਿੰਡ ਦਾ ਹੀ ਰਹਿਣ ਵਾਲਾ ਸੀ, ਉਹਨੇ ਰਾਤ ਖਾਣਾ ਖਾਣ ਲੱਗਿਆਂ ਦੋਨਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੜਾਈ ਹੋਈ, ਤਕਰਾਰਬਾਜ਼ੀ ਹੋਈ, ਤਾਂ ਉਹਨੇ ਉਹਦਾ ਖੁੰਡਾ ਮਾਰ ਕੇ ਕਤਲ ਕਰ ਦਿੱਤਾ। ਜਿਹੜੀ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਉਹਦੇ ਵਾਰਸ ਬੁਲਾਏ ਆ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।